मैं इस वक्त कसोवाल रेलवे स्टेशन दिखा रहा। इतों 1947 कुछ लोग ट्रेन च बह के नवे मंजिलों वाल रवाना हुए सी। नवी उम्मीदा नवे खौफ लैके एक क्लिप मैं उस वास्ते रिकॉर्ड किया जिन्हें दे मैं हूँ चक नंबर एक या दो जावांगा उन सरदारा लिए जेडे वो पिंड छड़ के गए। इत मैं चक नंबर 4/14 आया हूँ तो 1/14 जाना वा तो यह स्टार से यह पुल निशान लगे यह पिंड आ छोटी जी नहर कोई दोस्त बैठे बाबा जी अपना नाम की है? तालिब हुसैन। तालिब हुसैन माशाल्लाह। तो इस वक्त तुसी केड़े चाके च बैठे हो? 38 चमदी है जमीन रकबा भाई रोजी करन वाली इत्थे घर साडे ने 38। अच्छा 38 चक ठीक है। ते उमर तुहाडी चौकी हो गई उसी 95 साल उन्हां नूं बोलन दे। हां जी ਮੈਂ ਜੀ ਉਹ ਠੀਕ ਹੀ ਬੋਲ ਲੈਣੀ ਦੋ ਚਾਰ ਉੱਤੇ ਰੇਟ ਉਸੇ। ਅੱਛਾ ਹਾਂ ਆਮ ਤੌਰ 'ਤੇ ਬਾਈ ਇੱਥੇ ਦੱਸ। ਅੱਛਾ ਇਹਨੂੰ 95 ਸਾਲ ਤੁਹਾਡੀ ਉਮਰ ਹੈ ਤਾਂ ਉਸ ਵਕਤ ਤੁਸੀਂ 5 ਸਾਲਾਂ ਦੇ ਅੱਜ ਲਈ ਲੋਟੀਆਂ ਪਈਆਂ ਠੀਕ ਹੈ। ਅੱਛਾ ਆਪਣੇ ਹਾਣ ਦੇ ਕੁਛ ਤੁਸੀਂ ਬੇਲੀ ਨੂੰ ਸੰਭਲਦੇ ਹੋ ਜਿਨ੍ਹਾਂ ਦੇ ਨਾਲ ਤੁਸੀਂ ਰਹਿੰਦੇ ਆ ਨਿੱਕੇ ਹੁੰਦੇ ਖੇਡਦੇ ਆ? ਸੰਭਾਲਣੇ ਹਾਂਜੀ ਸੰਭਾਲਣੇ ਆ। ਦੱਸੋ ਉਹਨਾਂ ਦੀ ਹਾਂ ਸ਼ਾਨ ਦੱਸੋ ਨਾ। ਹਾਂ ਇੱਕ ਨੂਰ ਘਾਟੀਆ ਇੱਕ ਦੋਸਾ ਘਾਟੀਆ ਵਲੀਆ ਮੋਚੀਆ ਤੇ ਸਿੱਖ ਹਿੰਦੂ ਕੋਈ ਨਾ ਕਿਰਾੜ ਕਹੀ ਨਾ ਨਹੀਂ ਜੀ ਕਿਰਾੜ ਉਸ ਵੇਲੇ ਗਿਆ ਤੂੰ ਉਸ ਵੇਲੇ ਦਾ ਕਿਹਾ ਨਾ ਜਿਹੜੇ ਉਸ ਵੇਲੇ ਦੇ ਇਹ ਆਣ ਹਾਂਜੀ ਉਹ ਤਾਂ ਉਸ ਵੇਲੇ ਵੱਗ ਗਏ ਆਣ ਨਹੀਂ ਨਹੀਂ ਉਸ ਤੋਂ ਪਹਿਲਾਂ ਨਿੱਕੇ ਆਉਂਦੇ ਹੁੰਦੇ ਲਾ ਦੇਖੋ ਜਮਾਤੀ ਕੋ ਖੇਡਣ ਵਾਲੇ ਉਹ ਤਾਂ ਦੱਸੀ ਜਾਂਦੇ ਹਾਂਜੀ ਇਹ ਸਾਡੇ ਨਾਲ ਵਸਦੇ ਹਾਂ ਅਸੀਂ ਸਿੱਖੋ ਜਿਹੜੇ ਅਸੀਂ ਖੇਡਦੇ ਅਸੀਂ ਅੱਛਾ ਕੌਲੀਆਂ ਚੌਲੀਆਂ ਉਸ ਵੇਲੇ ਸਿੱਖਾਂ ਦੇ ਹੁੰਦੇ ਅਤੇ ਮੁੜ ਸਿੱਖ ਵੱਗ ਗਏ ਤੇ ਬਾਅਦ ਵਿੱਚ ਮੁੜੋ ਜਿਵੇਂ ਮੌਤ ਕਿਸੇ ਨੂੰ ਆਈ ਹੋ ਟੋਲ ਗਜਰ ਦੇ ਨੂੰ। ਅੱਛਾ ਉਸ ਵੇਲੇ ਤੁਹਾਡੇ 38 ਚੱਕ ਕੇ ਚੌਕੇ ਸਿੱਖ ਰਹਿੰਦੇ ਆ ਸਾਰਾ ਚੱਕ ਸਾਰਾ ਚੱਕ ਸਿੱਖਾਂ ਤੋਂ ਇਲਾਵਾ ਹੋਰ ਕਿਹੜੀ ਕੌਮ ਰਹਿੰਦੀ? ਕਾਠੀਆ ਕੋਈ ਕੁਬਾਰ ਕੋਈ ਮਿਰਾਸੀ ਕਈ ਕੌਮ ਹਨ। ਉਸ ਲਈ ਤੁਹਾਡੇ ਚੱਕ 38 ਚੱਕ ਦਾ ਨੰਬਰਦਾਰ ਕਿਤਨੇ ਹਨ? ਹਿੰਦੁਸਤਾਨ ਦੇ ਵੇਲੇ ਕਿ ਪਿੱਛੇ? ਹਾਂ ਹਿੰਦੁਸਤਾਨ ਦੇ ਵੇਲੇ ਜਿਹੜੇ ਸਿੱਖ ਹਨ। ਹਾਂਜੀ ਸਿੱਖ ਇੱਕ ਦੋ ਦੋ ਤਾਂ ਜਿਹੜੇ ਹਨ ਉਹਨਾਂ ਦੇ ਨਾਲ ਤਾਂ ਮੇਰਾ ਵਰਤਾਵਾ ਕਿ ਉਹ ਨਾਂ ਕੀ ਹੈ ਇਹਨਾਂ ਦੇ? ਇੱਕ ਦੇ ਨਾਂ ਦਨਪਤ ਇੱਕ ਦੇ ਨਾਂ ਦੱਸਿਆ। ਅੱਛਾ ਤ੍ਰਿਆ ਤ੍ਰਿਆ ਦੇ ਚੇਤਾ ਨੇ ਠੀਕ ਕੋਈ ਗੱਲ ਨਹੀਂ ਖੈਰ ਇਹਨਾਂ ਦੇ ਨਾਲ ਤੁਹਾਡਾ ਵਰਤਿਆ ਵਾ ਹਾ ਹਾਂ ਕੀ ਹੋ ਜਿਹਾ ਹਾ ਕੰਮ ਵਰਤੇ ਵਾ ਹੋਰ ਅਸੀਂ ਕੋਈ ਜਾਂਦੇ ਨਾਲ ਕੋਈ ਮਿਸਾਲ ਜਿਵੇਂ ਰਲ ਬੈਠਿਆ ਤਾਂ ਉਹਦਾ ਦਾਂਦ ਲਿਆ ਡੱਗਾ ਲਿਆ ਪੱਠੇ ਲਾਏ ਇਹੋ ਹੀ ਵਰਤਾ ਵਾ। ਹਾਂ ਉਹਨੂੰ ਜ਼ਮੀਨਾਂ ਵਾਲੇ ਆਣ ਅਸੀਂ ਇੱਕ ਬਜ਼ੇਰੇ ਬੰਦੇ ਅਸੀਂ। ਅੱਛਾ ਵੱਡੇ ਜ਼ਿੰਮੇਦਾਰ ਆ? ਹਾਂ ਉਹਨਾਂ ਦਾ ਮੁਰਬਾ ਮੁਰਬਾ ਦੋ ਦੋ ਡੇਢ ਡੇਢ ਸਾਰੇ ਚੱਕਦੇ ਨਾ ਜ਼ਮੀਨਾਂ ਵਾਲੇ ਆਣ। ਅੱਛਾ ਤੇ ਤੁਸੀਂ ਛੋਟੇ ਹੁੰਦੇ ਸਕੂਲ ਗਏ ਆ?
बड़े दिन पढ़ता रहा, सिर्फ दो दे गया। बड़े दिन पढ़िया सिर्फ दो दे गया। दो दे गया तो पर मास्टर का वो भगवान का मैंने आज चेता। किमें के गल बनी वो आते हैं भाई ये तू जे पढ़े ना ते ऐसा तो अजो जाड़ी तो कैदा नेड़े कर ले। हाँ मुड़े सा कोई मौत का मुँह ही बन गया, बाप गुजर गया। अच्छा तो गरीबा था ही। आप दे रोजी दे धंधे लग गए मुड़ना पार सिंह। हाँ जी मुझे मतलब कि मैं बहन भी रहा मैं तो से वड्डे हाँ मैं तां थोड़े सिर ते जिम्मेदारी पै गई। हाँ तो बहन बाप गुजर गया तो उदो अजय हिंदुस्तान पाकिस्तान ना बने तो मुड़ो बाप गुजर गया तो आपकी जगह उसका कोई ना करके खाने गया नानके फाटक चौदह सरकारी फाटक गड्डी का काम कर गुजरिया मुड़ पिछे बाली बच्चे मेरे प्यो नाले चाचा सू नाले सौरा सू उस मुड़ इतने लाने असि वो भी ठसरी से बैठे तसरी छोटिया मुड़ खेड खेड़ खेड देंगे भाव है कहना तेरिया काम नहीं टोड़िया कटनिया मन मैंगना बकरिया ने गिण के दादा गती रह जाने मुंडों एक एक करके छड़ना मुड़ अगला काम हो तो नहीं पता लगे वो मुझे अंग्रेजी का। अच्छा हाँ मुड़े तो लेना शोत हो गई। हाँ ताड़ी मारनी जाए। अच्छा इस तो अलावा और कबड्डी कबड्डी खेड बनना सही है और बिक्रियां थती आदि। हाँ लुकड़ मिट्टी खेड़ दिया परेशानी कोई ना होंगी औलाद कि परेशानी कोई परेशानी करेंदा या तो लोग लागे बाज जाने से लागे। हाँ मैंने आज ही चेता मैं रोटी खा के मंजी तो लेने लगा अल्लाह जन्ना जा जो मेरे तो हंसने लग गया कि उठिस क्या जाना ये बड़ी। हाँ तकरीबन उन सौ साल नू पर मेरे ये सौ जो था काट हुआ। दूसरी गरीबी आ गई। तीसरा नमाज कुरान पाक दा बचपन तो मैनू बचपन तो जिस के इतने रोजे रख दिया से दिहाड़ी दे दस दस रोजे दिहाड़ी रख दिया भाई सारे आके मसीह रखे छोटे छोटे दो चार रल गए टोला पिछू खा ली तो मुड़ आके भाई मेरा रोजा आ गया ना समझ तो मुड़ जमात के नाल नमाज नाना जी मेरा बहुत मौलवी तो पढ़िया बंदा मियाँ बंदा। हाँ नाना मेरा तो वो मगर उसे नमाज पढ़िया से मुड़ मैनू ये चेता ये चीज़ सारिया नाल मेरे को अहम रब दी हुई आई कि नमाज रोजेदा तो फालतू शरक जी शरारत उन्हें तू खुदा बचाए तो वो मुशहार जो शो शो जो कौडी है। हाँ योजे गोल मार किसी मित्र चाल किसी को बल्कि मैनू त्राई त्री गल रल गई मेरी
यतीमी आली ते गरीबी आली हुण मैनूं चेता वी मेरा माल उत्थे हुंदा ते बहिणी आले रल के आ जांदे आ भई तां चल जां चल वे दर असीं ते आपां उत्थे खिड़सां आए हो बैगां बण जांदी आ हां तेरे वर्गे मारी पाई पर त्रिया बहनिया दी ना परने ते कुआरे दी खेड पाई ਅਸੇਣ ਖੇਡਣ ਜੋ ਤੇ ਕੁਆਰੇ ਵਾਦ ਕੇ ਤਾਂ ਉਹਨਾਂ ਗਿਆ ਸਰ ਵਾਦ ਕੇ ਪਰਨੇ ਵਾਦ ਕੇ ਕੋ ਵੇਲੇ ਸਣ ਕੰਮ ਹੀ ਅੱਡੇ ਕਰਨਾ ਹਾਂ ਅੱਛਾ ਮੁਰ ਜਿਸ ਲਈ ਉਜਾੜੇ ਪਏ ਹਾਂ ਉਸ ਲਈ ਹਾਲਾਤ ਕੇ ਹਾਂ ਉਸ ਵੇਲੇ ਜੀ ਹਾਲਾਤ ਕੀ ਪੁੱਛਣਾ ਹਾਂਜੀ ਉਸ ਵੇਲੇ ਦਾ ਹਾਲਾਤ ਕੀ ਮੈਂ ਪੁੱਛਣਾ ਬਈ ਲੋਕ ਕੀ ਮਹਿਸੂਸ ਕਰਦੇ ਹਨ ਉਸ ਲਈ ਮਹਿਸੂਸ ਪਹਿਲੇ ਤਾਂ ਆਮ ਗੱਲ ਹੋ ਗਈ भाई पाकिस्तान बनो कई बंद मुड़ यह भी मूह निकल गई चलो अल्लाह ताला की बड़ी मेहरबानी जम्मू सरमीन एक पास हो जाते होंगे होंगे बहरहाल मुड़ इवें सुनया कभी कराची तो कभी लाहौर तो कभी कि शरारत हो गई है जम्मू सरमीन की असा मुड़ ये काम आ गए जी कपड़े कई छे महीने साल हो साहिवाल जाके लेंगे किराड़ा पाबंदी ला दी ते जितना ही कीमती कपड़ा सी ओ लकीर उस असं मुड़ काट बने काटा तो जाके तिगड़ियाँ लाते थे साल दो इन वर्ते मुड़ उजाड़ा पिया जगह मुड़ कौड़े छड़े छे महीने साल ना बोलिया से साडा राह ओहदे बन बुरबे दे नाल परेशानी तो पिया ना मुड़ महजगार वगिया वहां से उस वे सुनी मन लग पाया फलाने शहर च पाकिस्तान बनू है लड़ाई हो या गोली चली जाओ मैं मुड़ उ अगली बूर वगैरह भाई मैं क्या सलाम ने की कर वो मेरे अगू हों उस यार आप कोई नहीं एक जनाले लड़े हुए उस तो तू आ बह जा दे क्यों तू रुस्सा बना दे क्यों तू कावड़े बना दे वो मुड़ा दे बैठे रहा से वो तो आखे बे सानू तुहाडे कोलू डर हुंदा पिया तू तो पठान सद्देना होगी तो आ ते मैं आखा जो सानू तो असी बे तुहाडे बैठे आ सारे चा के 43-44 आ जा असी सिर्फ आ एक चा बहणिया दो त्राए तुहाडे विच बैठे आ असि तो असू डर अजय गल करते कुरते रहे खैर एक दिन मुड़ राजीनामे जी भी आ मुड़ मैं उठे के तुरया ना अगू तो मकई का किला हूँ वेले रब देखे वो गन्ने तू तो के मैनू आखे तू बन्ने तो क्यों खाता जाना बिचू मकई दे टप तेरे बिचू टप जाओ मकई बजते जने एक दे इतना करो उसका ना क्या उसका छोटी जिम्मे चापे ਉਹ ਪੀਂਦੇ ਹਨ ਕਈ ਪੀਂਦੇ ਹਨ ਕਿ ਨਾ ਜਿਹੜੇ ਵੱਡੀਆਂ ਦਾੜੀਆਂ ਨੇ ਉਹ ਕਈ ਨਾ ਪੀਂਦੇ ਉਸ ਉਹ ਨਹੀਂ ਦੂਏ ਪੀਂਦੇ ਉਸ ਹਾਂ ਅੱਛਾ ਹਾਂ ਤੇ ਉਹ 38 ਚੱਕ ਕੇ ਕੋਈ ਗੁਰਦੁਆਰਾ ਹੈ ਹੀ ਉਸਲੇ ਹਾਂ ਚੌਕ ਦੇ ਵਿੱਚ ਆ ਜਿੱਥੇ ਮਸਜਿਦ ਅੱਛਾ ਹੁਣ ਮੁੰਡ ਦੀ ਮਸਜਿਦ ਬਣ ਗਈ ਮਸਜਿਦ ਹਾਂ ਤੇ ਉਹ ਜਿਹੜੇ ਉਸਲੇ ਦੇ ਜ਼ਿੰਮੇਦਾਰ ਹਾਂ ਜ਼ਮੀਨਾਂ ਜਿਨ੍ਹਾਂ ਨੂੰ ਸਰਦਾਰ ਛੋੜ ਕੇ ਗਏ ਉਹ ਮੁੰਡ ਉਹਨਾਂ ਮਹਾਜਰਾਂ ਨੂੰ ਦਿੱਤੀਆਂ ਉੱਥੋਂ ਜਿਹੜੇ ਆਏ ਉਜੜ ਕੇ ਉਹ ਜੇ ਸੀ ਗੱਡੇ ਦੇ ਅਸੇ
ਉਹ ਮੁੜ ਕਾਨੂੰਨ ਨਿਕਲਿਆ ਗੌਰਮੈਂਟ ਦਾ ਬਈ ਜਿਨ੍ਹਾਂ ਦੇ ਨਾਂ ਗਿਰਦਾਵਰੀ ਆਈ ਨਾ ਸਿੱਖਾਂ ਦੀ ਉਹਨਾਂ ਨੂੰ ਸਵਾ ਸਵਾ ਛੇ ਛੇ ਕਿੱਲੇ ਗੌਰਮੈਂਟ ਦਿੱਤੇ ਪੰਜ ਪੰਜ ਸਾਲ ਛੇ ਛੇ ਚਾਹੀ ਮੁੜ ਆਡਰ ਆ ਗਿਆ ਬਈ ਇਹ ਛੱਡ ਦਿਓ ਮਾਜਰਾ ਦਾ ਹੱਕ ਤੁਸੀਂ ਕੋਈ ਸਰਕਾਰੀ ਰਕਬਾ ਮਾਲ ਲਿਆ ਜਿਹਨਾਂ ਮਲ ਲਿਆ ਉਹ ਅੱਜ ਵੀ ਕਿੱਡਣ ਦੇ ਪੈਣ ਅਸਾਂ ਰਹਿ ਗਿਆ ਸੀ ਅਸਾਂ ਹੋਰ ਪਰੇ ਕਰਿਆ ਸੀ ਕਿਤੇ ਡੀਂਦੀ ਕੌਣ ਲੈਂਦਾ ਅੱਛਾ ਜਾਂ ਕੋਈ ਇਹ ਜੋ ਸੋਚਦੇ ਆ ਲੋਕ ਵੀ ਹਾਲਾਤ ਖਰਾਬ ਹੋ ਗਏ ਮੁਕਤੀ ਤੌਰ 'ਤੇ ਉਹ ਠੀਕ ਹੋਵੇ ਸੀ ਮੁੜ ਆ ਬਈ ਸਾਂ ਕੋਈ ਉਹ ਜੀ ਗੱਲਬਾਤ ਘਰ ਦੀ ਭਰੇ ਭਰਾ ਘਰ ਆਪਣੇ ਗੁਹਾਟੀਆਂ ਦੇ ਕੇ ਵਗ ਇਹ ਸੁਣਨੇ ਆ ਕਿ ਬਈ ਚਾਬੀਆਂ ਫਤਾ ਛੋੜੀਆਂ ਬਈ ਜੀਂਦੇ ਰਹੋ ਤੇ ਮੀਆਂ ਆ ਕੇ ਆਪਣਾ ਘਰ ਸਾਂਭ ਲਈ ਸਾਂ ਤੇ ਮੁੜ ਮਰ ਗਿਆ ਸੀ ਤੁਸੀਂ ਸਾਂਭ ਲਿਆ ਸਵਸਥਾ ਕਿ ਨਾ ਸੇ ਨਾ ਸੀ ਛੋਟੇ ਰੜਿਆ ਸੀ ਇਹ ਗੱਲਾਂ ਤਾਂ ਮੁੜ ਵੱਡਿਆਂ ਦੀ ਨਹੀਂ ਮਾਸ਼ਾਅੱਲਾ ਹੁਣ ਆਖ ਤੁਸੀਂ ਆ ਜਾ ਨਾ ਮਾਸ਼ਾਅੱਲਾ ਉਸ ਵੇਲੇ ਤਾਂ ਮਾਸ਼ਾਅੱਲਾ ਕਿ ਸਾਂ ਬੱਕਰੇ ਪੰਜੀ ਸਾਲਾਂ ਦੇ ਹਾਏ ਮਾਸ਼ਾਅੱਲਾ ਹਾਂ ਤੇ ਮੋੜ ਉਸੇ ਪੰਜੀ ਸਾਲਾਂ ਦਾ ਤੇ ਚੰਗਾ ਜਵਾਨ ਹੁੰਦੇ ਨਹੀਂ ਨਹੀਂ ਇਹ ਗੱਲ ਤੇ ਅਸਲਾਮੁ ਅਲੈਕੁਮ ਇਹ ਤੇਰੇ ਬਾਬੇ ਤੇ ਅੱਜ ਫੋਟੋ ਇਹ ਜੀ ਵੇਖੋ ਨਾ ਲੈਟ ਤੇ ਲਾਣ ਲੱਗੇ ਹੋ ਜੀ ਬਸ ਠੀਕ ਉਹ ਜਿਹੜੀ ਆਏ ਨਾ ਗੱਲ ਜੀ ਉਹ ਹੈ ਅੰਤ ਸਿਟਿਆਂ ਵਾਲਾ ਦੀ ਤੁਹਾਡੀ ਕਿੱਧਰ ਫਿਰਦੇ ਤੇ ਹਮਾਸੜਾ ਨੂੰ ਤਾਂ ਬੂਗੇ ਤੋਂ ਕੋਈ ਨਾ ਟੱਪਣ ਦਿੰਦਾ ਅੱਛਾ ਕੋਈ ਹੋਰ ਉਸ ਵੇਲੇ ਦੀ ਕੋਈ ਗੱਲ ਯਾਦ ਆਉਂਦੀ ਹੋ ਅੱਛਾ ਇਹ ਦੱਸੋ ਵੀ ਜ਼ਿੰਦਗੀ ਉਹਨਾਂ ਦੇ ਹੁੰਦੇ ਆ ਚੰਗੀ ਹਾਂ ਜਾਂ ਹੁਣ ਚੰਗੀ ਹੈ ਜ਼ਿੰਦਗੀ ਹੁਣ ਤੂੰ ਅੱਗਾ ਸਮਝ ਲੈ ਕਿ ਤੂੰ ਹੁਣ ਆਇਆ ਨਾ ਤੇਰਾ ਪਤਾ ਮੈਨੂੰ ਆ ਨਾ ਮੈਨੂੰ ਤੇਰਾ ਆਪਣਾ ਨਾ ਤੇ ਮੱਖਾਂ ਗਾਤ ਕੇ ਮਿਲਿਆ ਅਸੀਂ ਉਹਨਾਂ ਦੀ ਮੰਜੀ ਤੇ ਨਾ ਸਮਾਂ ਇਹ ਗੱਲ ਤਾਂ ਤੈਨੂੰ ਪੁੱਛਣ ਦੀ ਲੋੜ ਹੀ ਨਾ ਤੂੰ ਆ ਸਮਝਦਾਰ ਬੰਦਾ ਨਹੀਂ ਕਈ ਹੁੰਦਾ ਨਾ ਕਿ ਇਹ ਗੱਲ ਤੋਂ ਬੜੀ ਮੈਂ ਹੁਣ ਗਲਤੀ ਨਹੀਂ ਆਖ ਸਕਦਾ ਹਾਂ ਮੁਸਲਮੀਨ ਦਾ ਹੁਣ ਆਪਾਂ ਇੱਕ ਦੇ ਨਾਲ ਦਾੜੀ ਰਲਾ ਕੇ ਤੇ ਮਿਲਿਆ ਤੇ ਅਸੀਂ ਉਹਨਾਂ ਦੀ ਤੈਨੂੰ ਪੈਸੇ ਦੇਣਾ ਹਾਲੇ ਕਿ ਉਹਨਾਂ ਦੀ ਡਾਕੀ ਵੀ ਕਰਦੇ ਹਾਂ ਬਾਕੀ ਇਹ ਨਹੀਂ ਕਿ ਬਈ ਉਹਨਾਂ ਦੇ ਹਾਂ ਮੰਜੇ ਤੇ ਬਾਜਾ ਬਲਕਿ ਅੱਲਾਹ ਤਾਲਾ ਅੱਗੇ ਗੱਲ ਨਹੀਂ ਬਈ ਮੁਸਲਮੀਨ ਖੁਦਾ ਹਾਂ ਇਹ ਚੀਜ਼ ਅੱਲਾਹ ਅੱਲਾਹ ਬਿਰਾ ਹੁਣ ਮੈਨੂੰ ਯਕੀਨ ਕਰ ਜਾ ਮੈਂ ਕਿ ਬਿਰਾਦਰੀ ਸਾਡੀ ਸੀ ਕੋਈ ਹਾਂ ਜਦੋਂ ਤੋਂ ਮੂੰਹ ਅੱਗਾ ਕੀਤਾ ਨਾ ਮੈਂ ਮੂੰਹ ਨਾਲ ਮੂੰਹ ਰਲਿਆ ਉਸ ਵੇਲੇ ਮੈਂ ਮੁੜੇ ਬੋਲਿਆ ਬਈ ਯਾਰਾਂ ਚੱਕ ਜੋ ਫਲਾਣਾ ਬੰਦਾ ਉਹ ਗੱਲ ਕਰਨ ਦੇ ਤਾਂ ਤੈਨੂੰ ਮੈਂ ਆਖਿਆ ਵੀ ਗੱਲ ਤੋਂ ਨਹੀਂ ਮੈਂ ਤਾਂ ਪਿੱਛੇ ਚੱਕ ਚ ਗਿਆ ਤਾਂ ਉਹਨਾਂ ਤੁਹਾਡਾ ਨਾਮ ਨੇ ਲਿਖਿਆ ਜੀ ਸਾਡੇ ਨਾਲ ਵੇਖ ਸਿਆਣਾ ਬਾਬਾ ਹੈ ਬੈਠਾ ਉੱਤੇ ਸਿਵਲ ਤੇ ਤੁਹਾਨੂੰ ਬੈਠਾ ਲਾ ਪੋਸੀ ਤੇ ਉਹ ਹੁਣ ਵੀ ਮਾਸ਼ਾਅੱਲਾ ਸਹੀ ਕੰਮ ਸ਼ਾਮ ਕਰਦਾ ਤੇ ਉਹਦੇ ਕੋਲ ਜਾ ਗੱਲ ਨਾ ਪੁੱਛੋ ਸਾਡੇ ਨਾਲ ਢੇਰ ਸਿਆਣ ਦੀਆਂ ਗੱਲਾਂ ਕਰੇ ਸੀ ਤੇ ਅੱਛਾ ਮੁੜੇ ਜਿਸਲੇ ਅਠੱਤੀ ਚੱਕ ਦੇ ਵਿੱਚ ਸਿੱਖ ਉਜਣਾ ਲੱਗੇ ਉਜਣਾ ਲੱਗੇ ਇਹ ਤੋਂ ਖੈਰ ਖਰੀਦਣਾ ਵੱਗ ਗਏ ਨਾ ਨਾ ਹਾਂ ਬਹੁਤ ਔਖਿਆ ਜੀ ਲੜਾਈ ਦਾ ਮੁਸਲਮੀਨ ਆ ਗਏ ਸਿੱਖ ਆ ਗਏ ਮੁਕਾਬਲਾ ਹੋਇਆ ਹੁਣ ਕੋਈ 15-16 ਮੁਸਲਮੀਨ ਸ਼ਹੀਦ ਹੋ ਗਏ ਚਲਾ ਲਿਸੋ ਜੀ ਮੈਂ ਚਲਾ ਚੱਲ ਇੱਕ ਮਿੰਟ ਲੈ ਦੋ ਚਾਰ ਮਿੰਟ ਅੱਛਾ ਤੇ ਦੁਆ ਮੁੜ ਕਿਸੇ ਦਿਨ ਦਾ ਮੁੜ ਚੋਖੇ ਸਿੱਖ ਵਾਪਸ ਮੜੀ ਗਿਆ ਉਹ ਜੀ ਉਹ ਵਜ੍ਹਾ ਬਣੀ ਗਈ ਜਿਸਲੇ ਮਿੰਟਰੀ ਆਈ ਹੈ ਨਾ ਮਿੰਟਰੀ ਦੇ ਨਾ ਹੁੰਦਿਆਂ ਤਾਂ ਹੀ ਉਹ ਮੁਕਾਬਲਾ ਮੁਸਲਮਾਨਾਂ ਦਾ ਸਿੱਖਾਂ ਦਾ ਬੜਾ ਹੋਇਆ ਮੁਸਲਮਾਨ ਜ਼ਿਆਦਾ ਸ਼ਹੀਦ ਹੋ ਇਹ ਇਹ ਪੁੱਲ ਪੁੱਲ ਛੋਲ ਡੱਕਿਆ ਡੁੱਕਿਆ ਤਾਂ ਕੋਈ ਨਾ ਬੜੇ ਤਾਂ ਇੰਨੇ ਸੇ ਨਾ ਬੜੇ ਮੇਰਾ ਉਹ ਵੀ ਡਿਪਟੀ ਨੇ ਵੀ ਆਵਾ ਮੈਂ ਹੁਣੇ ਪਹਿਲੇ ਮੈਂ ਬਰੋਕ ਲੈਣਾ ਹਾਂ ਚੱਲ ਹਾਂਜੀ ਉਹ ਉਹਨਾਂ ਨੂੰ ਆਦਰ ਆ ਸਿੱਖਾਂ ਨੂੰ ਬਈ ਮਿੰਟਰੀ ਨਹੀਂ ਆਉਂਦੀ ਅਤੇ ਮਿੰਟਰੀ ਯਕਦਮ ਸੁਬਾਹ ਤਾਂ ਇੱਥੇ ਮੁਕਾਬਲਾ ਲੱਗ ਗਿਆ ਨਾ ਅਤੇ ਬੰਦੇ ਨੁਕਸਾਨ ਹੋਏ ਅਤੇ ਉਹ ਡਟੇ ਰਹੇ ਸਾਰੇ ਬੈਠੇ ਰਹੇ ਜਦੋਂ ਦਾ 11 ਵਜੇ ਮਿੰਟਰੀ ਲੱਥੀ ਹੈ ਨਾ ਉਹ ਸਵੇਰੇ ਸਾਰਿਆਂ ਨੂੰ ਦੱਸ ਲਿਆ ਚੱਕਾ ਨੇ ਸਿੱਖਾਂ ਮੁੜ ਵੱਜੇ ਉਹਨਾਂ ਮੁੜ ਜਿਹੜਿਆ ਨਾ ਆ ਪੰਜ ਚਾਰ ਦੇ ਬੁਰਬੇ ਅਤੇ
ਮਿਲਟਰੀ ਬਹੁਤ ਮਾਰੇ ਨਹੀਂ ਮਿਲਟਰੀ ਸਾਡੀ ਆਈ ਆ ਉਹਨਾਂ ਦੀ ਮੁਸਲਮਾਨ ਵਾਹ ਬਈ ਵਾਤੀ ਤੈਨੂੰ ਕੀ ਹੋਇਆ ਬੈਠਾ ਨਹੀਂ ਉਹਨਾਂ ਦੀ ਬਚਾਉਣ ਕਾਣ ਆਈ ਆ ਬਚਾਉਣ ਕਾਣ ਆਈ ਤਾਂ ਮੁਰਸੇ ਕਰ ਮਾਰਨਾ ਨੇ ਤੈਨੂੰ ਵੀ ਉਹਨਾਂ ਸਿੱਖਾਂ ਨੂੰ ਬਹੁਤ ਮਾਰੇ ਉਹਨਾਂ ਨੇ ਅੱਛਾ ਇਹ ਪੋਲਟੇ ਦਾ ਮੁਕਾਬਲਾ ਮੁਸਲਮਾਨਾਂ ਦੇ ਤਾਂ ਮੋਏ ਨਾ ਮੁਸਲਮਾਨਾਂ ਦੇ ਜਿਹੜਾ ਹਿੰਦੂਆਂ ਅਤੇ ਮੁਸਲਮਾਨਾਂ ਦਾ ਮੁਕਾਬਲਾ ਉਸੇ ਮੁਸਲਮਾਨਾਂ ਦੇ ਸ਼ਹੀਦ ਹੋਏ ਸਿੱਖ ਇੱਕ ਜਾਂ ਦੋ ਮੋੜ ਉਹ ਵੀ ਝੂੜੇ ਚੱਪ ਜਿਹੜਾ ਸਿੱਖਾਂ ਦਾ ਨੁਕਸਾਨ ਹੋਇਆ ਹੈ ਨਾ ਉਸ ਵੇਲੇ ਹੋਇਆ ਜਿੱਥੇ ਮਿਲਟਰੀ ਲੱਥੀ ਹੈ ਨਾ ਮੋੜਾ ਮੁਰਬਿਆਂ ਦੇ ਵਿੱਚ ਅਤਰਾ ਚੱਕ ਦੇ ਇੱਥੇ ਆ ਰਹਾ ਹੈ ਅਤੇ ਮੁੜ ਸਾਹਿਬ ਖੀਣਾ ਵੇਖਿਆ ਮੁੜ ਮਿਲਟਰੀ ਤਬਾਹੀ ਲਾ ਦਿੱਤੀ ਸਿੱਖਾਂ ਨੂੰ ਹਾਂ ਉਹ ਮੁੜ ਹਟ ਕੇ ਅਤੇ ਅੱਜ ਕੀ ਰਹਿੰਦੇ ਜਿੱਥੇ ਆਏ ਡੇ ਉੱਥੋਂ ਹਟ ਕੇ ਆ ਕੇ ਤੂੰ ਨਾ ਮੁੜ ਆ ਕੇ ਥਾਣੇਦਾਰ ਨੂੰ ਮਾਰਨਾ ਪਰ ਉਹ ਅੰਦਰ ਸਿਪਾਹੀ ਬੈਠਾ ਸਿਪਾਹੀ ਮਾਰੇ ਤੂੰ ਉਹਨਾਂ ਨੂੰ ਲੱਗ ਜਾਵੇ ਉਹ ਮਾਰੇ ਤੂੰ ਨਾ ਲੱਗੇ ਉਹਨਾਂ ਦਾ ਨੁਕਸਾਨ ਹੋ ਜਾਓ ਬੰਦਾ ਉਹ ਮੁੜ ਮਾਰ ਅਤੇ ਤੁਹਾਡੀ ਯਾਦਾਸ਼ਤ ਕੋਈ ਇਸ ਲਾਈਨ 'ਤੇ ਕੋਈ ਮੁਸਲਮਾਨਾਂ ਕੋਈ ਸਿੱਖਾਂ ਦੀ ਟ੍ਰੇਨ ਸ਼ਰੇਨ ਰੁਕ ਕੇ ਵੱਡੀ ਹੋਵੇ ਕੋਈ ਇਹੋ ਜਿਹਾ ਵਾਕਿਆ ਨਹੀਂ ਅਸੀਂ ਟ੍ਰੇਨ ਇੱਥੇ ਕਾਇਮ ਟ੍ਰੇਨਾਂ ਭਰੀਆਂ ਜਾਂਦੀਆਂ ਹਨ ਭਰੀਆਂ ਆਉਂਦੀਆਂ ਸਾਡੇ ਕੋਲ ਤਾਂ ਇਹੋ ਜਿਹੜਾ ਮੁਕਾਬਲਾ ਸਭ ਇੱਥੇ ਹਨ ਅੱਛਾ ਉਸ ਮੁਕਾਬਲੇ ਦੇ ਵਿੱਚ ਮਤਲਬ ਸਿਰਫ ਲੁੱਟ ਉਹ ਤਾਂ ਖੈਰ ਮੁਕਾਬਲਾ ਦਾ ਉਹ ਤਾਂ ਸ਼ਹਿਰ ਇੰਨੀ ਫੌਜ ਆ ਕੇ ਉੱਥੇ ਬੰਦੇ ਮਾਰੇ ਨਾ ਫੌਜ ਤਾਂ ਮਾਰੇ ਨਾ ਇਹਦੇ ਤਰਾਂ ਚਾਕ ਦੇ ਕੋਲ ਅਤੇ ਪੰਜ ਚਾਕ ਇਹਦੇ ਅਤੇ ਜਿਹੜਾ ਨਾ ਇੰਨਾ ਫੋੜਾ ਮਾਰ ਲਈਆਂ ਸਿੱਖਾਂ ਬਈ ਬਾਹਰੋਂ ਰਾਵੀਅਲ ਉਹ ਰਹਿਣ ਤਾਂ ਮੁਸਲਮਾਨ ਪਰੂਮੜ ਮੁਸਲਮਾਨ ਆਏ ਮੁਸਲਮਾਨਾਂ ਕੋਲ ਹਥਿਆਰ ਥੋੜ੍ਹੇ ਆਉਣ ਸਿੱਖਾਂ ਦੇ ਫੌਜੀ ਆਉਣ ਉਹਨਾਂ ਦੇ ਕੋਲ ਰਾਈਫਲ ਆਉਣ ਉਹਨਾਂ ਕੋਲ ਗੋਲੀ ਨਾ ਆੜਨਾ 15-16 ਬੰਦੇ ਅਠੱਤੀ ਵਾਲੇ ਕੋਲ ਅਤੇ ਮੋਏ ਹਾਂਜੀ ਜੇ ਸਰ ਉਹਨਾਂ ਨੂੰ ਮਗੂ ਮਿੰਟਰੀ ਸਿੱਖਿਆ ਨਾ ਮੋੜੋ ਚੱਲ ਲੈਣ ਮੋੜ ਤਾਂ ਖੁਦਾ ਨਾ ਦੇਵੇ ਵੇਖਣੇ ਹਾਂ ਬੱਚੇ ਗਾਡਿਆਂ 'ਚ ਆਏ ਪਏ ਬੱਧੇ ਪਏ ਟੁੱਕੇ ਪਏ ਕੋਈ ਜਿੰਦੇ ਕੋਈ ਕਿਵੇਂ ਮੁੜ ਪਿੱਛੇ ਮੁਸਲਮਾਨਾਂ ਛੇੜੂਆਂ 'ਚ ਆ ਕੇ ਥਾਣੇ ਆ ਗਈ ਥਾਣੇ ਵਾਲੇ ਹੰਗਾ ਆਪਣਾ ਇਸ ਤਰ੍ਹਾਂ ਕਰਦੇ ਪਹਿਲੇ ਉਹ ਡਟੇ ਰਹਿਣ ਅੱਛਾ ਮਾਮਾ ਜੀ ਬੜੀ ਮਿਹਰਬਾਨੀ ਹੁਣ ਟਾਈਮ ਮੇਰੇ ਕੋਲ ਤੰਗ ਆ ਨਹੀਂ ਤਾਂ ਮੈਂ ਹੋਰ ਤੁਹਾਡੇ ਨਾਲ ਗੱਲਾਂ ਕਰਾਂਗਾ ਯਾਰ ਨਸੀਬ ਹੋਇਆ ਦੁਬਾਰਾ ਜ਼ਿੰਦਗੀ ਮਿਲਣਾ ਤਾਂ ਹੁਣ ਦੁਬਾਰਾ ਬਸ ਆ ਪਾਣੀ ਪੀ ਲਿਆ ਬੜੀ ਮਿਹਰਬਾਨੀ ਤੁਹਾਡੀ